जस पंजाबी देख रहे सारे दर्शकों का जी आया नू मैं हाँ तुहाडे नाल हरकीरत सिंह आलूवालिया नॉर्थ अमेरिका दे विच वसदे सारे व्यूअर्स नू मेरी तरफों प्यार भरी सत श्री अकाल। दोस्तों इस खास पेशकश दे विच अज मैं तुहानू कई अजिहां शख्सियतां नाल मुखातिब करावांगा और कोशिश होंदी है जस ब्रॉडकास्टिंग दी उन्हां शख्सियतां नू तुहाडे सामने लैके आया जा सके जो कि कम्यूनिटी दे लई वध चढ़ के काम भी कर रहे हैं और कुछ नवा भी सोच रहे हैं। और जब नवा सोचण की गल होंदी है और कुछ हट के सोचण की गल होंदी है तो कई अजिहां संस्थावां अजिहे अदायरे हैं जो वख वख प्लेटफॉर्म दे उत्ते काम कर रहे हैं लेकिन उन्हां दी अपनी आइडियोलॉजी है अपनी विचारधारा हैगी है लेकिन अज जिहड़ी अदायरा साडे नाल मौजूद हैगा उस अदायरे ने भी कुछ हट के सोचण दा अपना उन्होंने सबब लिया और सोचे कि जहन दे विच आ चीज़ असी पावांगे ताकि एक हट के काम किया जा सके। और जब हट के असी काम कहिंदे तां उहदे विच एक्स फैक्टर की हुंदा उह वी सानूं जानना जरूरी हो जाता है कि इहनां दा एक्स फैक्टर की है इहनां दी USP की है या फिर इहनां दा सोचण दा जिहड़ा नज़रिया हैगा वह की है। तो यही जस पंजाबी की कोशिश होंदी है कि उन्हां नज़रिया नूं तुहाडे सामने असी लैके आईए उन्हां सारी संस्थावां नूं तुहाडे सामने लैके आईए जो कि वाकई ही जमीनी पद्धर ते कुछ ना कुछ काम कर रहे हैं। और जब कम करन दी गल होंदी है तां कम्यूनिटी नूं किस तरीके नाल स्ट्रोंग किया जा सके किवें उहनूं बिल्ड किया जा सके ताकि एक वधिया एग्जाम्पल असी यूनाइटेड स्टेट्स ऑफ अमेरिका नॉर्थ अमेरिका की इस धरती के उत्ते एग्जाम्पल सैट कर सकीए कि हाँ वाकई ही देखो कि यह जिहड़ी कम्यूनिटी है यानी कि जिहड़ी पंजाबी कम्यूनिटी है देखो किवें काम कर रही है इहनां तों सीखना चाहिए। तो एक अजिही संस्था हुण होंद दे विच आई है जो कि यह सब कुछ सोच रही है कि आपां किवें कम्यूनिटी नूं बिल्ड करिए नैटवर्क स्ट्रोंग करिए ताकि तुहानूं कित्थे जाण दी लोड़ ना पवे। जब मैं अदायरिया की गल करता तो उन्होंने अदायरिया के असी सोचते हैं कि असी उन्होंने जोड़िए ज जिस नाल साडा काम जिहड़ा वो ईजी हो सकी। जब असी ईजी की गल करते हैं तो सानू लोड़ पैंदी है अटर्नी की सानू लोड़ पैंदी है डॉक्टर की सानू लोड़ पैंदी है मॉर्गेज की सानू लोड़ पैंदी है इंडस्ट्रियलिस्ट की सानू लोड़ पैंदी है उन्होंने एंटरप्रेन्योर्स की जिन्हां नाल असी अपना काम पूरा कर सकी। सानू लोन की भी लोड़ पै जाती है सानू बैंकर भी चाहिए यानी कि एंड ऑफ द डे सानू ओ हर शख्सियत चाहिए है जो कि साड़ी निजी जिंदगी दे नाल साड़े कारोबार दे नाल जुड़ी हुई है। अज मैं जिस संस्था नाल तुहानू मुखातिब कराऊंगा वो सब कुछ प्रोवाइड करती है एक ही अंबरेला दे थले यानी कि एक ही छत दे थले तुहानू सब कुछ मिलेगा तुहानू कित्थे जाण दी लोड़ नहीं हैगी और तुहानू सिर्फ उन्हां नाल राबता कायम करना है किवें राबता तुसीं कायम करना है और किवें तुसीं इहनां नाल जुड़ सकते हो मिलाना मैं तुहानू पंजाबी कॉमर्स दे उन्हां शख्सियतां नाल जो अज मेरे नाल स्टूडियो दे विच मौजूद ने। सब तो पहला मैं स्वागत करना चाहवांगा मेरे नाल मौजूद गुरप्रीत पसरीचा जी का जो कि अपनी निजी जिंदगी दे विच अटर्नी हैं। मेरे नाल मौजूद हैं एरिक कुमार जी का जो कि एक आर्मी ऑफिसर हैं और नेशन वाइड कमर्शियल लेंडर भी हैं। मेरे नाल हरमन सिंह जी मौजूद हैं ओमनी मोर्टगेज तो जो कि मोर्टगेज का काम करते हैं। तो अजिहां शख्सियतां अज साडे नाल स्टूडियो दे विच मौजूद है। सब तो पहला सर मैं तुहाडा स्वागत करदा जी आया नूं करदा बहुत बहुत थैंक यू तुसीं साडे स्टूडियो दे विच आए अपना कीमती समा कट के थैंक यू। तो मैं इन्हां बारे तुहानूं दस दवां तारूफ करा दा कि आखिरकार यह संस्था कर की रही है। बेसिकली इन्हां ने एक कहीं वख वख बुद्धिजीवियों नूं नाल जोड़िया वख वख इन्हां ने स्कॉलरस नूं नाल जोड़िया रिसर्चरस नूं नाल जोड़िया जो कि वख वख अपनी प्रोफेसनल जिंदगी दे विच काम करते हैं। और उन्होंने सोचा कि असी पंजाबी कॉमर्स नूं होन दे विच लैके आंदे आ जिथे डिफरेंट डिफरेंट अदायरे डिफरेंट डिफरेंट ऑर्गनाइजेशन दे एक्सपर्ट नाल जुड़नगे तां एक वधिया असी अपनी कम्यूनिटी लई काम लैके सामने आईए। वधिया काम किवें ओह वी मैं तुहानूं दस दिंदा। इह सोच रहे हन कि असी एक अंबरेला दे थले सारे बुद्धिजीवियों नूं इकट्ठा करिए और तुहाडे लई सारी अहम जानकारियां जुटा सकीए। हुण मैं इहनां तों ही जानण दी कोशिश करदा कि होर की काम बेसिकली इह संस्था करेगी और किवें होण दे विच आई है और इहनां दा की फ्यूचर प्लान हैगा। सब तो पहला मैं शुरुआत करना चाहवांगा गुरप्रीत पसरीचा जी तों। गुरप्रीत पसरीचा जी तुसीं सानूं दसो कि किस तरीके नाल पंजाबी कॉमर्स जिहड़ा है ओह काम करेगी। देखो जी पहली गल है वैबसाइट हैगी है साडी राइट पंजाबी चेंबर .com असी वैबसाइट बनाई है असी प्लेटफॉर्म बनाया कि सारे दुनिया के पंजाबी ना इकट्ठे मिल के हेल्प कर सकते हैं अपने आप नूं। सो पहला जिहड़े पंजाबी हैगे हैं जॉइन करो फिर असी प्लेटफॉर्म जब तुसीं हैगे हैं फिर साडे कोल बहुत ज़्यादा बेनीफिट्स हैगे आपां बाद भी डिस्कस करांगे बट साडा जिहड़ा मेन मिशन हैगा कि सारे पंजाबियों नूं यूनाइट करना एंड ओ थ्रू कॉमर्स करना है नैटवर्किंग करना है सेवा नाल करना है।
ਸੇਵਾ ਨਾਲ ਕਰਨਾ। ਐਰਿਕ ਜੀ, ਤੁਸੀਂ ਸਹਿਮਤੀ ਰੱਖਦੇ ਹੋ ਇਸ ਗੱਲ ਤੋਂ? ਹਾਂਜੀ ਬਿਲਕੁਲ, ਅਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਦਰਸ਼ਕ ਹੈਗੇ ਜਸ ਪੰਜਾਬ ਦੀ ਦੇ ਅਤੇ ਸਾਡੇ ਪੰਜਾਬੀ ਕਮਿਊਨਿਟੀ ਦੇ ਅੰਦਰ ਸਾਡੀ ਵੈਬਸਾਈਟ 'ਤੇ ਜਾਣ ਅਤੇ ਮੈਂਬਰ ਬਣਨ। ਫ੍ਰੀ ਮੈਂਬਰਸ਼ਿਪ ਹੈਗੀ ਹੈ ਅਤੇ ਉਹਦੇ ਬਾਅਦ ਫਿਰ ਤੁਸੀਂ ਦੇਖੋਗੇ ਕਿ ਸਾਡੇ ਗਰੁੱਪ ਦੇ ਨਾਲ ਆਲਰੇਡੀ ਜਿਹੜੇ 750 ਮੈਂਬਰਸ ਆਲਰੇਡੀ ਹੋ ਗਏ ਹੈਗੇ ਆ ਉਹ ਕਿਸ ਕਿਸ ਲੈਵਲ ਦੇ ਪ੍ਰੋਫੈਸ਼ਨਲਸ ਹੈਗੇ ਆ। ਸੋ ਉਹਦੇ ਨਾਲ ਪੂਰੀ ਹਰ ਤਰ੍ਹਾਂ ਜਿਵੇਂ ਤੁਸੀਂ ਕਿਹਾ ਕਿ ਹਰ ਕਮਿਊਨਿਟੀ ਤੋਂ ਹਰ ਇੰਡਸਟਰੀ ਤੋਂ ਆਲਰੇਡੀ ਪਾਇਨੀਅਰਸ ਐਂਡ ਐਸਟੈਬਲਿਸ਼ ਬਿਜ਼ਨਸ ਪੀਪਲ ਸਾਡੇ ਮੈਂਬਰ ਹੈਗੇ ਆ ਅਤੇ ਅਸੀਂ ਉਹ ਸਰਵਿਸਿਜ਼ ਫਰੀ ਦੇ ਅੰਦਰ ਆਪਣੇ ਦਰਸ਼ਕਾਂ ਨੂੰ ਅਤੇ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ। ਹਰਮਨ ਸਿੰਘ ਜੀ, ਕੀ ਰੋਡ ਮੈਪ ਹੈਗਾ? ਸਾਡਾ ਰੋਡ ਮੈਪ ਹੈ ਜੀ ਬੇਸਿਕਲੀ ਕਿ ਅਸੀਂ ਚਾਹੁੰਦੇ ਹਾਂ ਕਿ ਵੀ ਇੱਕ ਬੜੀਆਂ ਸੁਸਾਇਟੀਆਂ ਆਉਂਦੀਆਂ ਨੇ ਜਿਵੇਂ ਪੰਜਾਬੀ ਸੁਸਾਇਟੀ ਨੇ ਸਾਡੀਆਂ ਵਰਲਡ ਵਾਈਡ ਹੈਗੀਆਂ ਨੇ। ਸਾਡਾ ਇੱਕ ਮਿਸ਼ਨ ਡਿਫਰੈਂਟ ਸੀਗਾ ਕਿ ਇਹਦੇ ਵਿੱਚ ਕਿ ਅਸੀਂ ਕਿਸੇ ਤਰੀਕੇ ਆਪਣੀ ਯੰਗਰ ਜਨਰੇਸ਼ਨ ਨੂੰ ਅਸੀਂ ਕੋਈ ਬੈਨੀਫਿਸ਼ੀਅਲ ਪਲੈਟਫਾਰਮ ਦੇਈਏ ਕਿ ਜਿਹਦੇ 'ਚ ਅਸੀਂ ਪੰਜਾਬੀ ਚੈਂਬਰ ਗਏ ਹੈ, ਚੈਂਬਰ ਨੂੰ ਅਸੀਂ ਕਾਮਰਸ ਵੀ ਕਰ ਸਕਦੇ ਹਾਂ ਐਜ਼ ਏ ਸੋਸ਼ਲ ਨੈਟਵਰਕਿੰਗ ਜਿਵੇਂ ਗੁਰਪ੍ਰੀਤ ਜੀ ਨੇ ਕਿਹਾ, ਗੈਟ ਟੂਗੈਦਰ ਹੈ ਕਿ ਸਾਡਾ ਇੱਕ ਮਿਸ਼ਨ ਹੋਵੇ ਕਿ ਸਾਡੀ ਸਾਰੀ ਕਮਿਊਨਿਟੀ ਅਸੀਂ ਮਿਲ ਕੇ ਇੱਕ ਦੂਜੇ ਨਾਲ ਇਨਫੋਰਮੇਸ਼ਨ ਐਕਸਚੇਂਜ ਕਰ ਸਕੀਏ ਕਿ ਜਿਵੇਂ ਹੁਣ ਬੱਚੇ ਨੇ ਕੱਲ੍ਹ ਨੂੰ ਬੱਚੇ ਵੱਡੇ ਹੁੰਦੇ ਨੇ ਕਿ ਬੱਚਿਆਂ ਨੂੰ ਕੋਈ ਗਾਈਡੈਂਸ ਚਾਹੀਦੀ ਹੈ, ਦੇ ਕੁਡ ਲੁੱਕ ਆਫਟਰ ਕਿ ਸਾਡੇ ਪੰਜਾਬੀ ਚੈਂਬਰ ਵੱਲ ਵੇਖਣ ਅਤੇ ਸਾਡੇ ਪੰਜਾਬੀ ਚੈਂਬਰ ਦਾ ਜਿਹੜਾ ਡਾਟਾਬੇਸ ਹੈ ਉਹਦੇ 'ਚੋਂ ਕੋਈ ਆਪਣਾ ਮੈਂਬਰ ਲੱਭਣ ਕਿ ਜਿਹੜਾ ਮੈਂਬਰ ਉਹਨਾਂ ਦਾ ਮੈਂਟਰ ਬਣ ਸਕੇ। ਗੁਰਪ੍ਰੀਤ ਜੀ, ਕਿਵੇਂ ਦਿਓਗੇ ਤੁਸੀਂ ਗਾਈਡੈਂਸ? ਗਾਈਡੈਂਸ ਪਹਿਲੀ ਜਿੱਦਾਂ ਹਰਮਨ ਜੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਹੈਗਾ ਸਾਡੇ ਕੋਲ ਮੈਂਟਰਸ਼ਿਪ ਹੈਗੇ ਆ। ਸੋ ਜਿੱਦਾਂ ਲਾਸਟ ਵੀਕ ਕਿਸੇ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਸਾਨੂੰ ਅਸੀਂ ਤਾਂ ਜੀ ਸਾਡੇ ਰੀਟੇਲ ਸਟੋਰ 'ਚ ਅਸੀਂ ਕੰਮ ਕਰਦੇ ਹਾਂ, ਸਾਡੇ ਅਸੀਂ ਤਾਂ ਜਾਣਦੇ ਨਹੀਂ ਸਾਡਾ ਬੱਚਾ ਕੰਪਿਊਟਰ ਦੀ ਨੌਕਰੀ ਚਾਹੁੰਦਾ, ਤੁਸੀਂ ਕਿਸੇ ਨੂੰ ਜਾਣਦੇ ਆ? ਫਿਰ ਅਸੀਂ ਆਪਣੇ ਨੈਟਵਰਕ ਦੇ ਵਿੱਚ ਪੋਸਟ ਕੀਤਾ, ਰਾਈਟ, ਸਾਨੂੰ 3-4 ਪਰਸਨ ਨੇ ਉਹਨੂੰ ਹੈਲਪ ਕੀਤਾ, ਰਾਈਟ। ਸੋ ਆਹ ਤਾਂ ਸਿੰਪਲ ਚੀਜ਼ ਹੈ, ਆਹ ਤਾਂ ਹਰ ਰੋਜ਼ ਦੀ ਗੱਲ ਹੈਗੀ ਹੈ, ਕਿਸੇ ਨੂੰ ਨੌਕਰੀ ਚਾਹੀਦੀ ਹੈ, ਕਿਸੇ ਨੂੰ ਹੋਰ ਚੀਜ਼ਾਂ ਚਾਹੀਦਾ, ਫਿਰ ਆਹ ਸਾਰਾ ਅਵੇਲੇਬਲ ਹੈਗਾ ਬਿਕੋਜ਼ ਸਾਡੇ ਕੋਲ ਨੈਟਵਰਕ ਹੈਗਾ। ਐਰਿਕ ਜੀ, ਕਿਵੇਂ ਅਵੇਲੇਬਲ ਹੈਗਾ, ਕਿਵੇਂ ਕੀ ਨੈਟਵਰਕ ਹੈਗਾ ਤੁਹਾਡੇ ਕੋਲ? ਦੇਖੋ ਸਾਡੇ ਨੈਟਵਰਕ ਜਿਵੇਂ ਅਸੀਂ ਕਿਹਾ ਹੁਣੇ ਤਕਰੀਬਨ ਸਾਡੇ ਨਿਊਯਾਰਕ, ਨਿਊ ਜਰਸੀ ਜਿਹੜੇ ਕਿ ਮੇਨ ਸਾਡੇ ਦੋ ਸਟਰੋਂਗ ਹੋਲ ਚੈਪਟਰਸ ਹੈਗੇ ਆ, 750 ਤੋਂ ਜ਼ਿਆਦਾ ਮੈਂਬਰਸ ਹੈਗੇ ਆ। ਓਕੇ, ਉਹਦੇ ਅੰਦਰ ਤੁਸੀਂ ਕੋਈ ਵੀ ਪ੍ਰੋਫੈਸ਼ਨ ਲੈ ਲਓ ਉਹਦੇ ਹੈਗੇ ਆ। ਫੋਰ ਐਗਜ਼ਾਮਪਲ ਸਾਡੇ ਕੋਲ ਘੱਟ ਤੋਂ ਘੱਟ 25-30 ਅਟਾਰਨੀਸ ਹੈਗੇ ਆ, ਸਾਡੇ ਕੋਲ 20-25 ਬੈਂਕਰਸ ਹੈਗੇ ਆ, ਹਰਮਨ ਜੀ ਮੋਰਗੇਜਸ ਕਰਦੇ ਆ, ਮੈਂ ਬੈਂਕਰ ਹੈਗਾ, ਔਰ ਵੀ ਹਰ ਤਰ੍ਹਾਂ ਦੇ ਬੈਂਕਰਸ ਹੈਗੇ ਸਾਡੇ ਕੋਲ, ਵਾਲ ਸਟਰੀਟ ਦੇ ਐਨਾਲਿਸਟ, ਵਾਲ ਸਟਰੀਟ ਦੇ ਹੈਜ ਫੰਡ ਮੈਨੇਜਰਸ ਹੈਗੇ, ਸਾਡੇ ਕੋਲ ਡਾਕਟਰਸ ਹੈਗੇ ਆ, ਸਾਡੇ ਕੋਲ ਸੋਸ਼ਲ ਵਰਕਰਸ ਹੈਗੇ ਆ, ਸਾਡੇ ਕੋਲ ਕਮਿਊਨਿਟੀ ਸੋਸ਼ ਦੇ ਹੈਗੇ ਆ, ਫਿਰ ਸਾਡੇ ਕੋਲ ਗੈਸ ਸਟੇਸ਼ਨ ਆਪਰੇਟਰਸ ਹੈਗੇ ਆ, ਹੋਟਲ ਹੈਗੇ ਆ, ਐਂਟਰਪ੍ਰਨੋਰਸ ਹੈਗੇ ਆ, ਇਨਵੈਸਟਰਸ ਹੈਗੇ ਆ। ਸੋ ਇਫ ਵੰਸ ਤੁਸੀਂ ਸਾਡੀ ਵੈਬਸਾਈਟ 'ਤੇ ਜੇ ਜਾਓਗੇ ਦੇਖੋਗੇ ਕਿ ਇੰਨੀਆਂ ਸਾਰੀਆਂ ਕੈਟਾਗਰੀਜ਼ ਦੇ ਸਾਡੇ ਕੋਲ ਹੈਗੇ ਆ। ਤੁਹਾਡੀ ਕੋਈ ਇਹੋ ਜਿਹੀ ਨੀਡ ਮੇਰੇ ਖਿਆਲ ਨਾਲ ਨਹੀਂ ਹਰ ਨੀਡ ਪੋਸੀਬਲ ਹੋ ਸਕਦੀ ਹੈ ਸਾਡੇ ਮੈਂਬਰ ਬਣ ਕੇ, ਇਸ ਫਰੀ ਮੈਂਬਰਸ਼ਿਪ ਤਾਂ ਤੁਸੀਂ ਜਾਓ। ਵੱਡੇ ਵੱਡੇ ਗਰੋਸਰੀ ਸਟੋਰ ਓਨਰ ਸਾਡੇ ਮੈਂਬਰ ਹੈਗੇ ਆ, ਵੱਡੇ ਵੱਡੇ ਚੇਨ ਫੂਡ ਬਰਗਰਸ ਅਤੇ ਪਾਪਾ ਜੌਨਸ, ਪੀਜ਼ਾ ਹਟਸ, ਹਰ ਤਰ੍ਹਾਂ ਦੇ ਹੈਗੇ। ਦੈਨ ਸਾਡੇ ਕੋਲ ਫਿਰ ਗੈਸ ਸਟੇਸ਼ਨ ਆਪਰੇਟਰ, ਆਈ ਮੀਨ ਯੈਲੋ ਕੈਬ ਡਰਾਈਵਰਸ ਵੀ ਹੈਗੇ ਆ। ਸੋ ਅਸੀਂ ਸਾਰੇ ਕਰ ਰਹੇ ਤਾਂ ਅਸੀਂ ਕੀ ਕਰ ਰਹੇ ਕਿ ਉਹਨੂੰ ਇਕੱਠਾ ਕਰਕੇ ਉਹਨਾਂ ਦੀ ਨੀਡਸ ਨੂੰ ਡਿਫਾਈਨ ਕਰ ਰਹੇ ਹਾਂ ਐਂਡ ਦੈਨ ਵੀ ਪੁਟਿੰਗ ਅ ਗਰੁੱਪ ਟੁਗੈਦਰ ਟੂ ਸੋਲਵ ਦੈਟ। ਓਕੇ ਹਰਮਨ ਜੀ, ਬੜੀ ਸਾਰੀ ਸੰਸਥਾ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਵੇਖੀਆਂ ਹੋਣਗੀਆਂ ਜਿਨ੍ਹਾਂ ਦਾ ਟੀਚਾ ਹੁੰਦਾ ਕਿ ਅਸੀਂ ਸੇਵਾ ਕਰ ਸਕੀਏ, ਲੇਕਿਨ ਜਦ ਕਮਿਊਨਿਟੀ ਉਹਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਸੇਵਾ ਨਹੀਂ, ਕੁਝ ਹੋਰ ਹੀ ਅੰਦਰੋਂ ਦੀ ਗੱਲ ਨਿਕਲਦੀ ਹੈ। ਅਜਿਹੀ ਕੋਈ ਗੱਲ ਇਸ ਸੰਸਥਾ ਦੇ ਵਿੱਚ? ਇਹ ਜਿਹੜੀ ਅਸੀਂ ਸੰਸਥਾ ਬਣਾਈ ਹੈ, ਇੱਕ ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲੇ ਡਿਸਕਸ ਕਰਕੇ ਕਿ ਸਾਡੇ ਫੋਲੋਆਊਟ ਕੀ ਸੀਗੇ, ਹੋਰ ਸੁਸਾਇਟੀਆਂ 'ਚ ਕੀ ਨੇ, ਕੀ ਸਾਨੂੰ ਡਰੋਬੈਕ ਹੋਏ ਨੇ, ਉਹਨਾਂ ਨੂੰ ਰਿਫਾਈਨ ਕਰਕੇ ਅਸੀਂ ਬਣਾਇਆ ਇੱਕ ਚੈਂਬਰ ਕਿ ਜਿਹਦੇ ਵਿੱਚ ਟੋਟਲੀ ਹਰ ਚੀਜ਼ ਫਰੀ ਹੈ ਔਰ ਫੋਕਸ ਹੈ ਕਿ ਸਾਡੇ ਬੇਸਿਕਲੀ ਇੱਕ ਦੂਜੇ ਨੂੰ ਇਨਕਰੇਜ ਕਰਕੇ ਚੈਂਬਰ ਬਣਾਇਆ ਗਿਆ ਜਿਹਦੇ ਨਾਲ ਫਿਊਚਰ ਬਿਲਟਅਪ ਹੋਵੇ ਜਨਰੇਸ਼ਨ ਦਾ, ਆਉਣ ਵਾਲੀ ਜਨਰੇਸ਼ਨ ਦਾ, ਪਲੱਸ ਸਾਡੇ ਆਪਸ 'ਚ ਅਗਰ ਸਾਨੂੰ ਕੋਈ ਅਟਰਨੀ ਚਾਹੀਦਾ, ਸਾਨੂੰ ਆਪਸ 'ਚ ਕੋਈ ਰਿਲੇਸ਼ਨਸ਼ਿਪ ਕਿਸੇ ਨਾਲ ਚਾਹੀਦੀ ਹੈ ਤਾਂ ਅਸੀਂ ਬਜਾਏ ਕਿਸੇ ਬਾਹਰ ਜਾ ਕੇ ਲੱਭੀਏ ਅਸੀਂ ਆਪਣੇ ਪਲੇਟਫਾਰਮ 'ਚ ਲੱਭੀਏ। ਗੁਰਪ੍ਰੀਤ ਜੀ, ਮੈਂ ਕਈ ਵਾਰ ਵੇਖਿਆ ਕਿ ਕਈ ਸਾਰੇ ਲੋਕ ਜੁੜਨਾ ਤਾਂ ਚਾਹੁੰਦੇ ਹਨ ਲੇਕਿਨ ਉਹ ਕੰਪਨੀ ਦੀ ਜਾਂ ਫਿਰ ਕਿਸੇ ਅਦਾਰੇ ਦੀ ਪੋਲੀਟਿਕਸ ਕਰਕੇ ਨਹੀਂ ਜੁੜ ਪਾਉਂਦੇ। ਸੋ ਸ਼ੁਰੂ ਤੋਂ ਸਾਡਾ ਰੂਲ ਹੈਗਾ ਕਿ ਨੋ ਪੋਲੀਟਿਕਸ, ਨੋ ਰਿਲੀਜਨ। ਓਕੇ, ਜਿਹੜਾ ਸਾਡਾ ਟਰੱਸਟੀਸ਼ਿਪ ਵੀ ਹੈਗੇ ਹੈ, ਅਸੀਂ 50-50 ਕਹਿ ਦਿਓ ਹਿੰਦੂ ਸਿੱਖ ਹੈਗੇ ਹਾਂ, ਅਸੀਂ ਨਹੀਂ ਚਾਹੁੰਦੇ ਕਿ ਅਨਨੋਇੰਗਲੀ ਅਸੀਂ ਆਪਣਾ ਬਾਇਸ ਵਿੱਚ ਪਾ ਦਈਏ। ਕਈ ਵਾਰ ਅਸੀਂ ਜਾਣ ਕੇ ਨਹੀਂ ਕਰਦੇ ਅਤੇ ਸਾਡਾ ਕੋਈ ਦੋਸਤ ਹੈਗਾ ਪਰ ਕਿਵੇਂ ਆਪਣੇ ਬੰਦੇ ਨਾਲ ਅਸੀਂ ਬੈਠਣਾ, ਅਸੀਂ ਜਾਣ ਕੇ ਪਹਿਲਾਂ ਸੋਚਿਆ ਹੋਇਆ ਚੀਜ਼ ਦਾ ਐਂਡ ਕਿ ਅਸੀਂ ਬਥੇਰੇ ਗਰੁੱਪਾਂ 'ਚ ਮੈਂਬਰ ਪਹਿਲਾਂ ਹੈਗੇ ਸੀ ਸਾਰੇ, ਰਾਈਟ, ਐਂਡ ਅਸੀਂ ਹੁਣ ਸੋਚਿਆ ਕਿ ਯਾਰ ਆਪਾਂ ਕਰਨਾ, ਆਪਾਂ ਸਹੀ ਕਰਨਾ ਹੁਣ।
ਠੀਕ ਹੈ ਤੇ ਮੈਂ ਦਰਸ਼ਕਾਂ ਨੂੰ ਦੱਸਦਾ ਕਿ ਸਹੀ ਕਰਨਾ ਲੇਕਿਨ ਇਸ ਅਦਾਇਰੇ ਦਾ ਇੱਕ ਟੀਚਾ ਹੋਰ ਵੀ ਹੈਗਾ ਇਹਨਾਂ ਨੇ ਕਿਸੇ ਨੂੰ ਵੀ ਡੈਜ਼ਿਗਨੇਸ਼ਨ ਦਿੱਤੀ ਹੋਈ ਯਾਨੀ ਕਿ ਇਸ ਅਦਾਇਰੇ ਦੇ ਵਿੱਚ ਨਾ ਤਾਂ ਕੋਈ ਪ੍ਰੈਜ਼ੀਡੈਂਟ ਹੈ ਨਾ ਕੋਈ ਵਾਈਸ ਪ੍ਰੈਜ਼ੀਡੈਂਟ ਹੈ ਨਾ ਕੋਈ ਜਨਰਲ ਸਕੱਤਰ ਹੈ ਅਤੇ ਅਜਿਹੀਆਂ ਕੋਈ ਵੀ ਡੈਜ਼ਿਗਨੇਸ਼ਨ ਕਿਸੇ ਨੂੰ ਨਹੀਂ ਮਿਲੀ ਹੋਈ ਸਾਰੇ ਟਰੱਸਟੀ ਹਨ ਔਰ ਜੇਕਰ ਤੁਸੀਂ ਵੀ ਰਾਬਤਾ ਕਾਇਮ ਕਰਨਾ ਚਾਹੁੰਦੇ ਹੋ ਇਹਨਾਂ ਦੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਜਿਹੜਾ ਹੇਠ ਲਿਖੀ ਹੈ ਵੈਬਸਾਈਟ ਤੁਹਾਨੂੰ ਨਜ਼ਰ ਆ ਰਹੀ ਹੈ ਇਸ ਵੈਬਸਾਈਟ ਦੇ ਉੱਤੇ ਤੁਸੀਂ ਜਾ ਕੇ ਲੌਗਇਨ ਕਰ ਸਕਦੇ ਹੋ ਔਰ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਔਰ ਰਜਿਸਟ੍ਰੇਸ਼ਨ ਦੀ ਕੋਈ ਫੀਸ ਨਹੀਂ ਹੈਗੀ ਫਰੀ ਆਫ ਕੋਸਟ ਹੈਗਾ ਹੇਠ ਲਿਖਾ ਜਿਹੜਾ ਨੰਬਰ ਚੱਲ ਰਿਹਾ ਉਸ ਨੰਬਰ ਦੇ ਉੱਤੇ ਵੀ ਤੁਸੀਂ ਕਾਲ ਕਰ ਸਕਦੇ ਹੋ ਰਾਬਤਾ ਕਾਇਮ ਕਰ ਸਕਦੇ ਹੋ ਇਹਨਾਂ ਦੇ ਨਾਲ ਡਾਇਰੈਕਟਲੀ ਇਹਨਾਂ ਨੂੰ ਫੋਨ ਕਰ ਸਕਦੇ ਹੋ ਔਰ ਜੁੜ ਸਕਦੇ ਹੋ ਜੇਕਰ ਤੁਹਾਨੂੰ ਵੀ ਕਿਸੇ ਵੀ ਚੀਜ਼ ਦੀ ਜ਼ਮੀਨੀ ਪੱਧਰ 'ਤੇ ਲੋੜ ਹੈਗੀ ਹੈ ਤਾਂ ਇਹ ਅਦਾਇਰਾ ਤੁਹਾਨੂੰ ਮਦਦ ਕਰਾਏਗਾ ਔਰ ਜਸ ਪੰਜਾਬੀ ਹਮੇਸ਼ਾ ਉਹਨਾਂ ਅਦਾਇਰਿਆਂ ਨੂੰ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਆਇਆ ਔਰ ਸੇਵਾ ਦੀ ਗੱਲ ਇੱਥੇ ਗਗਨ ਜੀ ਕਰ ਰਹੇ ਸੀਗੇ ਸੇਵਾ ਦੀ ਗੱਲ ਹਰਮਨ ਜੀ ਕਰ ਰਹੇ ਸੀਗੇ ਸੇਵਾ ਦੀ ਗੱਲ ਇੱਥੇ ਐਰਿਕ ਜੀ ਨੇ ਕੀਤੀ ਅਤੇ ਐਰਿਕ ਜੀ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕੀ ਸੇਵਾਵਾਂ ਤੁਸੀਂ ਇਹਦੇ ਵਿੱਚ ਦਿਓਗੇ ਦੇਖੋ ਬੇਸਿਕਲੀ ਜਦ ਸਾਡੇ ਜਦ ਤੁਸੀਂ ਮੈਂਬਰ ਬਣ ਜਾਂਦੇ ਹੈਗੇ ਹੋ ਤਾਂ ਤੁਹਾਡੀ ਕੋਈ ਵੀ ਨੀਡ ਹੈਗੀ ਅਗਰ ਤੁਹਾਨੂੰ ਕਿਸੇ ਲੋਇਰ ਦੀ ਜ਼ਰੂਰਤ ਹੈਗੀ ਹੈ ਤਾਂ ਤੁਸੀਂ ਸਾਡੇ ਲੋਇਰਸ ਦੇ ਸੈਕਸ਼ਨ 'ਚ ਜਾਓਗੇ ਉਸੀ ਤੁਸੀਂ ਦੇਖੋਗੇ ਕਿ ਸਾਡੇ ਕੋਲ ਜਿਹੜੇ ਲੋਇਰਸ ਹੈਗੇ ਕਿ ਜਿਵੇਂ ਗੈਰੀ ਭਾਜੀ ਹੈਗੇ 30 ਸਾਲ ਤੋਂ ਐਕਸਪੀਰੀਅੰਸ ਹੈਗਾ ਸਾਡੇ ਕੋਲ ਪ੍ਰੋਫੈਸ਼ਨਲ ਲੋਇਰਸ ਉਹ ਲੋਇਰਸ ਹੈਗੇ ਜਿਹਨਾਂ ਕੋਲ 25-25-30-30 ਸਾਲ ਦਾ ਡਿਫਰੈਂਟ ਫੀਲਡਸ ਦਾ ਐਕਸਪੀਰੀਅੰਸ ਹੈਗਾ ਇਮੀਗ੍ਰੇਸ਼ਨ ਦਾ ਸੈਪਰੇਟ ਹੈਗਾ ਬਿਜ਼ਨਸ ਕਾਰਪੋਰੇਸ਼ਨ ਦਾ ਸੈਪਰੇਟ ਹੈ ਲਿਟੀਗੇਸ਼ਨ ਦਾ ਸੈਪਰੇਟ ਹੈ ਫੈਮਲੀ ਮੈਟਰਸ ਦਾ ਸੈਪਰੇਟ ਹੈਗਾ ਉਸੇ ਤਰੀਕੇ ਨਾਲ ਸਾਡੇ ਕੋਲ ਔਰ ਲੈਵਲ ਦੀ ਜਿੰਨੀ ਇੰਡਸਟਰੀਜ਼ ਹੈਗੀਆਂ ਹਰ ਤਰ੍ਹਾਂ ਦੇ ਟੋਪ ਲੈਵਲ ਦੇ ਵੀ ਹੈਗੇ ਆ 20-30 ਸਾਲਾਂ ਦੇ ਐਕਸਪੀਰੀਅੰਸ ਦੇ ਵੀ ਹੈਗੇ ਆ ਅਤੇ ਨਵੇਂ ਵੀ ਹੈਗੇ ਆ ਜਿਵੇਂ ਕਿ ਉਹਨਾਂ ਨੇ ਹੁਣੇ ਲੋਅ ਸਕੂਲ 'ਚੋਂ ਨਿਕਲੇ ਹੈਗੇ ਆ 2 ਸਾਲ ਤੋਂ ਆਪਣੀ ਪ੍ਰੈਕਟਿਸ ਕਰ ਰਹੇ ਹੈਗੇ ਆ ਠੀਕ ਹੈ ਸੋ ਉਹ ਵੀ ਹੈਗੇ ਆ ਸੋ ਹਰ ਫੀਲਡ ਦੇ ਅੰਦਰ ਹੈਗੇ ਆ ਅਤੇ ਅਸੀਂ ਬੇਸਿਕਲੀ ਸਾਡਾ ਇੱਕੋ ਹੀ ਪਰਪਸ ਹੈਗਾ ਹੈ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਯੂਨਾਈਟ ਕਰਕੇ ਚੱਲੀਏ ਅਤੇ ਆਪਣੇ ਆਪਸ ਦੇ ਅੰਦਰ ਹੀ ਇੱਕ ਦੂਜੇ ਨੂੰ ਗਰੋ ਕਰੀਏ ਕਿਉਂਕਿ ਯੂਨਿਟੀ ਇਜ਼ ਸਟਰੈਂਥ ਠੀਕ ਹੈ ਸਾਡਾ ਮੋਟੋ ਇੱਕੋ ਹੀ ਹੈਗਾ ਕਿ ਯੂਨਿਟੀ ਇਜ਼ ਦ ਸਟਰੈਂਥ ਠੀਕ ਹੈ ਔਰ ਜਿੰਨੀ ਵੀ ਅਸੀਂ ਬਾਹਰ ਦੀ ਕਮਿਊਨਿਟੀ ਨੂੰ ਦੇਖਦੇ ਹਾਂ ਅਮੈਰੀਕਾ ਦੇ ਅੰਦਰ ਉਹ ਜੁੜ ਕੇ ਅੱਗੇ ਵੱਧਦੇ ਹੈਗੇ ਹੈ ਸਾਡਾ ਵੀ ਉਹੀ ਮੋਟਿਵ ਹੈ ਕਿ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਆਲ ਓਵਰ ਦ ਕੰਟਰੀ ਨੇਸ਼ਨ ਵਾਈਡ ਈਵਨ ਇੰਕਲੂਡਿੰਗ ਕੈਨੇਡਾ ਨੌਰਥ ਅਮੈਰੀਕਾ ਨੂੰ ਨਾਲ ਜੋੜੀਏ ਠੀਕ ਹੈ ਅਤੇ ਅੱਗੇ ਵਧੀਏ ਔਰ ਅਸੀਂ ਜਦ ਤੁਸੀਂ ਸਾਡੇ ਮੈਂਬਰ ਬਣ ਜਾਂਦੇ ਹੋ ਅਗਰ ਕੋਈ ਸਾਡਾ ਲੋਇਰ ਕੋਈ ਮੈਂਬਰ ਬਣਦਾ ਤਾਂ ਉਹ ਸਾਡੀ ਵੈਬਸਾਈਟ ਸਾਡੀ ਉਹਦੇ 'ਤੇ ਜਾਏਗਾ ਤਾਂ ਉਹਦਾ ਵੀ ਉਹਦਾ ਨਾਂ ਵੀ ਕੱਲ੍ਹ ਨੂੰ ਜਦ ਕੋਈ ਤੀਜਾ ਬੰਦਾ ਦੇਖੇਗਾ ਤਾਂ ਉਹਦਾ ਵੀ ਨਾਂ ਉੱਥੇ ਹੋਏਗਾ ਕਿ ਹੀ ਇਜ਼ ਅ ਲੋਇਰ ਓਕੇ ਆਰ ਆਫ ਸੀਐਟਲ ਵਾਸ਼ਿੰਗਟਨ ਓਕੇ ਸੀਐਟਲ ਵਾਸ਼ਿੰਗਟਨ ਤੋਂ ਹੈਗਾ ਅਗਰ ਕੋਈ ਸੀਐਟਲ ਵਾਸ਼ਿੰਗਟਨ ਦੀ ਕਿਸੇ ਨੂੰ ਜ਼ਰੂਰਤ ਹੈ ਤਾਂ ਉਹ ਫਿਰ ਉੱਥੇ ਦੇ ਉੱਥੇ ਕਾਲ ਕਰਨਗੇ ਸੋ ਇਟਸ ਕਨ ਕ੍ਰੀਏਟ ਅ ਚੇਂਬਰ ਆਫ ਕਾਮਰਸ ਵਿਚ ਇਜ਼ ਕਨ ਬੀ ਬੇਸਿਕਲੀ ਜਿਵੇਂ ਕਿ ਇੰਟਰਨੈਟ ਕਿਵੇਂ ਇੰਟਰਨੈਟ ਇੰਨਾ ਗਰੋ ਕਿਉਂ ਹੋਇਆ ਕਿ ਇੱਕ ਦੂਜੇ ਦੀ ਹੈਲਪ ਕਰਕੇ ਹੀ ਸਾਰਾ ਕੁਝ ਉੱਤੇ ਗਿਆ ਨਾ ਠੀਕ ਹੈ ਤਾਂ ਅਸੀਂ ਉਹਨੂੰ ਹੀ ਉਸੀ ਪਾਵਰ ਨੂੰ ਅਸੀਂ ਅੱਗੇ ਇੱਕ ਨੈਕਸਟ ਲੈਵਲ 'ਤੇ ਲੈ ਕੇ ਜਾ ਰਹੇ ਹਾਂ ਹਰਮਨ ਜੀ ਕਿਉਂ ਲੋੜ ਪੈ ਗਈ ਇਹਦੀ ਲੋੜ ਤਾਂ ਪੈ ਗਈ ਜੀ ਕਿ ਬਈ ਮੈਂ ਕਾਫੀ ਜਿਵੇਂ ਗੈਰੀ ਜੀ ਨੇ ਦੱਸਿਆ ਕਿ ਅਸੀਂ ਕਾਫੀ ਜਗ੍ਹਾ ਚੈਂਬਰ 'ਚ ਜਾਂਦੇ ਹਾਂ ਕੋਰੀਅਨ ਚੈਂਬਰ ਵੀ ਹੈ ਡਿਫਰੈਂਟ ਨੈਸ਼ਨੈਲਿਟੀ ਦੇ ਚੈਂਬਰਸ ਆਉਂਦੇ ਨੇ ਬਈ ਜਿੱਥੇ ਇੱਕ ਦੂਜੇ ਦੇ ਮੀਟਿੰਗਾਂ ਮੰਥਲੀ ਮੀਟਿੰਗਸ ਹੈਗੀਆਂ ਨੇ ਮਿਲਦੇ ਨੇ ਅਸੀਂ ਬੜੀਆਂ ਡਿਫਰੈਂਟ ਕਮਿਊਨਿਟੀਜ਼ ਗਏ ਹਾਂ ਮਿਕਸ ਕਮਿਊਨਿਟੀਜ਼ ਮਿਕਸ ਚੈਂਬਰਸ ਗਏ ਹਾਂ ਅਤੇ ਇਹ ਕਈ ਜਗ੍ਹਾ ਦੇਖਿਆ ਜਿਵੇਂ ਮੈਂ ਕੋਰੀਅਨ ਚੈਂਬਰ ਦੀ ਗੱਲ ਕਰ ਰਿਹਾ ਉਹ ਬਈ ਜਦੋਂ ਗੈਰੀ ਜੀ ਨੇ ਆਈਡੀਆ ਕਿਹਾ ਰਾਈਟ ਮੇਰੇ ਦਿਮਾਗ 'ਚ ਕਲਿੱਕ ਕੀਤਾ ਵੀ ਇਹ ਦਿਸ ਇਜ਼ ਵਟ ਵੀ ਨੀਡ ਕਿਉਂਕਿ ਅਸੀਂ ਕਾਫੀ ਜਗ੍ਹਾ ਜਾਂਦੇ ਹੈਗੇ ਹਾਂ ਕਿ ਇਹ ਇੱਕ ਪੰਜਾਬੀ ਨੈਟਵਰਕ ਜਿਹੜਾ ਕਿ ਸਾਡਾ ਆਪਣਾ ਪੰਜਾਬੀਆਂ ਦਾ ਕਿ ਅਸੀਂ ਬਾਹਰ ਜੋ ਅਸੀਂ ਦੂਜੇ ਨੈਟਵਰਕਿੰਗ ਗਰੁੱਪਾਂ ਜਾਂਦੇ ਹਾਂ ਇੱਕ ਦੂਜੇ ਨੂੰ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਦੇ ਇੱਕ ਦੂਜੇ ਦੇ ਅਸੀਂ ਕਰਦੇ ਹਾਂ ਵਾਈ ਨਾਟ ਕਿ ਬ੍ਰਿੰਗ ਇਟ ਬੈਕ ਟੂ ਅਸ ਐਂਡ ਡੂ ਇਟ ਟੁਗੈਦਰ ਕਿ ਅਸੀਂ ਉਹਨੂੰ ਚੈਂਬਰ ਬਣਾਈਏ ਆਪਣੇ ਆਪ ਨੂੰ ਸਟਰੋਂਗ ਕਰੀਏ ਆਪਣੇ ਆਪ ਨੂੰ ਸਟਰੋਂਗ ਤੇ ਬੇਸਿਕਲੀ ਉਹੀ ਗੱਲ ਹੈ ਕਿ ਆਪਣੇ ਆਪ ਨੂੰ ਸਟਰੋਂਗ ਯਾਨੀ ਕਿ ਪੰਜਾਬੀ ਕਮਿਊਨਿਟੀ ਨੂੰ ਸਟਰੋਂਗ ਕਰਨ ਦੀ ਗੱਲ ਇੱਥੇ ਕੀਤੀ ਜਾ ਰਹੀ ਹੈ ਇਸ ਪੰਜਾਬੀ ਕਾਮਰਸ ਚੈਂਬਰ ਵੱਲੋਂ ਔਰ ਇਸ ਚੈਂਬਰ ਦਾ ਹੋਰ ਕੀ ਟੀਚਾ ਹੈ ਕਿ ਇਹਨਾਂ ਨੇ ਸੋਚਿਆ ਹੋਇਆ ਆਪਣੇ ਜ਼ਹਿਨ ਦੇ ਵਿੱਚ ਬੜੇ ਸਾਰੇ ਸਵਾਲ ਨੇ ਮੇਰੇ ਜ਼ਹਿਨ ਦੇ ਵਿੱਚ ਇਸ ਟਾਈਮ ਚੱਲ ਰਹੇ ਨੇ ਔਰ ਤੁਹਾਡੇ ਜ਼ਹਿਨ ਦੇ ਵਿੱਚ ਵੀ ਚੱਲ ਰਹੇ ਹੋਣਗੇ ਔਰ ਲਵਾਂਗੇ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਲੇਕਿਨ ਇਸ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਅਤੇ ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਪੰਜਾਬੀ ਕਾਮਰਸ ਚੈਂਬਰ ਉਹਦੇ ਐਕਸਪਰਟਸ ਉਹਦੇ ਟਰੱਸਟੀ ਸਾਡੇ ਨਾਲ ਬੈਠੇ ਹਨ ਅਤੇ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਇੱਕ ਅਦਾਇਰਾ ਹੁਣ ਇਹ ਨਵਾਂ ਸ਼ੁਰੂ ਹੋਇਆ ਜੋ ਕਿ ਹੋਂਦ ਦੇ ਵਿੱਚ ਆਇਆ ਔਰ ਇਹਨਾਂ ਦਾ ਟੀਚਾ ਹੈਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਾਰੇ ਪੰਜਾਬੀ ਭਰਾਵਾਂ ਨੂੰ ਜੋੜ ਸਕੀਏ ਜੋ ਕਿ ਕਮਿਊਨਿਟੀ ਨੂੰ ਸਟਰੋਂਗ ਕਰਨਾ ਚਾਹੁੰਦੇ ਹਨ ਬਿਲਡ ਕਰਨਾ ਚਾਹੁੰਦੇ ਹਨ ਤਾਂ ਹੁਣ ਇਹਦੇ ਬੈਨੀਫਿਟਸ ਕੀ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਈਵੈਂਟਸ ਜਿਹੜੇ ਨੇ ਉਹ ਹੋਣਗੇ ਤਾਂ ਕਿ ਤੁਸੀਂ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ ਉਹਦੇ ਨਾਲ ਔਰ ਜਿਹੜੀ ਇਸ ਟਾਈਮ ਵੈਬਸਾਈਟ ਚੱਲ ਰਹੀ ਹੈ ਹੇਠ ਲਿਖੀ ਟੀਵੀ ਸਕਰੀਨ ਦੇ ਉੱਤੇ ਤੁਸੀਂ ਉਸ ਵੈਬਸਾਈਟ 'ਤੇ ਜਾ ਕੇ ਵੀ ਲੌਗਇਨ ਕਰ ਸਕਦੇ ਹੋ ਔਰ ਜੇਕਰ ਤੁਹਾਡੇ ਜ਼ਹਿਨ ਦੇ ਵਿੱਚ ਕੋਈ ਸਵਾਲ ਹੈ ਤਾਂ ਉਹਨਾਂ ਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ ਹੁਣ ਬੈਨੀਫਿਟ ਜਾਣਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਗੁਰਪ੍ਰੀਤ ਸਿੰਘ ਜੀ ਤੋਂ ਗੁਰਪ੍ਰੀਤ ਜੀ ਗੁਰਪ੍ਰੀਤ ਪਸਲੀਚਾ ਜੀ ਤੁਹਾਨੂੰ ਇਹ ਦੱਸੋ ਕਿ ਬੈਨੀਫਿਟਸ ਨੇ ਦਿਓ ਨਹੀਂ ਬੈਨੀਫਿਟਸ ਤਾਂ ਬਹੁਤ ਹੈਗੇ ਹੈ ਬਟ ਮੈਂ ਤਾਂ ਥੋੜ੍ਹੇ
कि असी दे करना आप सही करना एक बार हुण जिहड़ा असी कर रहे हैं साढ़े कोल गैला हैगा जिहड़ा असी मार्च 23 नूं कर रहे हैं एंड वो वाटसन होटल च होएगा 23 मार्च नूं हाँ जी मार्च राइट एंड वो असी लॉन्च कर रहे हैं असी सारी कम्यूनिटी नूं कहने हैं तुसी प्लीज़ टिकटां खरीद लाना साढ़े वैबसाइट पर राइट एंड असी चाहते हैं कि असी फोकस करिए वूमेन एंटरप्रेन्योर्स उस ग्रुप पे उस गैला दे विच की होएगा वो भी साढ़े दर्शकों दस दो असी दो तीन चीज़ां असी हाईलाइट कर रहे हैं बट प्राइमरली वी वॉन्ट टू टैल पीपल कि वी वॉन्ट टू सैलीब्रेट जी साड़ी डायवर्सिटी हैगी है नो वंस अगैन नो रिलिजन नो पॉलिटिक्स सो असी वूमेन एंटरप्रेन्योर्स का पहला साड़ा पैनल हैगा सो वी आर वेरी अकॉम्पलिश्ड वूमेन एंटरप्रेन्योर्स जेडे आ रहे हैं एंड अनुजा कोचर सिंह फ्रॉम सिस्को आ रही है त्रिशा सुकेजा वालिया फ्रॉम ब्राउन गर्ल मैगजीन वो भी आ रही है एंड आशा सक्सेना फ्रॉम फ्यूचर टेक्नोलॉजीज एंड कोलंबिया यूनिवर्सिटी प्रोफेसर ऑफ एंटरप्रेन्योरिज्म वो भी आ रहे हैं एंड देन मैंडी संगेरा आ रही है एंड वो आ रहे हैं फ्रॉम लंडन एक्चुअली कौन है पैशनेट हैं कौन ने है सब इन्हों के बारे दसो है या एंड एंड मैंडी सिंगेरा हैगी शी इज़ अ फिलैंथ्रोपिस्ट एंड शी इज़ अ लीडर इन जेंडर इक्वालिटी एंड वूमेन्स राइट्स इशूज ओके ओके सो वो भी आ रहे हैं एंड उन्होंने इन्ना चंगा लगे कि आप साडा जिहड़ा मिशन हैगा कि असी सारा हेल्प करना चाहते हैं एंड मैन वूमेन चिल्ड्रन एंड टू गैट एवरीबडी यूनाइटेड असी उन्होंने करना चाहते हैं सो दैन इन एडिशन डॉक्टर नरूला राजीव नरूला वो भी आ रहे हैं एंड उन्होंने एक प्लेटफॉर्म शुरू किया है जिहड़ा टेलीमेडिसिन दा हैगा ओके वो गरीबां नूं इंडिया च सेवा कर रहे हैं इन्होंने कोल वैन हैगी है जिहड़ी गरीब इलाके जाएगी जिन्हां जिहड़े अफोर्ड नहीं कर सकते मेडिकल केयर फिर उत्थे लिंक करनगे US डॉक्टर्स दे नाल कि वर्ल्ड क्लास उन्होंने मेडिसिन दी पेश होएगी उत्थे थ्रू दिस नैटवर्क एंड दैन लास्टली थोड़ा जिहा एंटरटेनमेंट वास्ते भी असी कुछ किया है एंड असी अनुपम खेर नूं बुलाया वो आ रहे हैं ओके एंड अनुपम जी स्पीक करनगे साडे फंक्शन ते ओके ते जेकर मैं बेनीफिट्स की गल कर लवां एरिक जी की लगता तुहानूं की बेनीफिट्स होणगे इहदे ते गैला डिनर गैला दी तुसीं गल कर रहे जी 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 सो बेसिकली गैला दा साडा इहो हैगा कि असी साडा गैला गैला हैगा ईयरली गैला एंड डिफरेंट कम्यूनिटी तो लोग आ भी रहे हैं लीडर्स ऑल ओवर द वर्ल्ड तो आ रहे हैं सो द आइडिया इज़ के जो एक इनफोमर्शल एक जो एक नैट एक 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 थिंक टैंक जिन्ना वड्डा होएगा ओके एंड जो इनफॉर्मेशन जी आएगी साड़ी जी कम्यूनिटी हैगी है पंजाबी कम्यूनिटी स्पैशली उन्होंने बेनीफिट होए तो कहने का भाव है मैं अपने दर्शकों को जरूर दसना चाहना कि असी वक् वक् मुद्दे वेखते हैं वक् वक् मसले वेखते हैं असी कहते हैं कि इन्हों नजिठण के लिए सानू की करना चाहिए तो हूँ नजिठण के लिए पंजाबी कॉमर्स चैंबर जोड़ा वो होंद आया है यह सारी गलों नजिठेगा भी तो उन्हें सारी गलों अमलीजामा भी बनाएगा जो कि जमीनी पद्धर से होनी जरूरी है गल् ना करके ग्राउंड लैवल से सानू चीज़ वेखन मिलेगी कि नहीं मिलेगी वो भी हरमन सिंह जी तो पूछ लें और ईवेंट्स की होने अगर वो भी पूछ लें साड़ा बेसिकली जी ये नंबर ऑफ स्ट्रेंथ कि इन्हों व्डा करके असी ग्रुप बेनीफिट जरा वे कि काफ़ी जो ग्रुप कोई बेनीफिट लेना चाहो असी कल कोई चीज़ जिम्मे लैनी है कोई इवेंट पर जाना है जिम्मे कि जस्ट कि बी कोई टिकट्स बाय करनी अगर असं ग्रुप एज ए ग्रुप जाने तो डिस्काउंट डिस्काउंट पैस टू द मैंबरस कोई एवं कि इट्स ऑल बेनीफिट टू द मैंबरस ठीक है जो नंबर जिन्हें मैंबर ज़्यादा हो गए फिर असी उस कि नैक्सट असं कि असं इनवैसटर सर्कल बना रहे हैं कि जिम्मे कोई नवा बिजनेसमैन कुछ बिजनेस शुरू करता है ओके अगर उन्होंने कोई फंडिंग चाहिए है वो प्लैन की बेस के उत्ते साढ़े इनर सर्कल के जरा सर्कल है पंजाबी चैंबर का वो कोई ना कोई इनवैसटर जो हो गए दे कैन मीट उस बंद मिलकर उस जी रिक्वायरमेंट है उन्होंने मिलकर कि फंडिंग अरेंज हो सके एक बड़ा वड्डा है तो सैकेंडली लास्ट जो बेनीफिट जो करना चाहते हैं कि मैंटरशिप का प्रोग्राम कि अगर किसी को कोई जिम्मे यंगर स्टूडेंट जो निकलते कॉलेज तो दे आर अवे फ्रॉम द पंजाबी कल्चर एस उन्हें बच्चे अजक जो बच्चे निकलते हैं स्कूल कॉलेज चो दे लुक फॉर अदर डायरेक्शन उन्होंने कोई कॉन्फिडेंस नहीं होंगे कि अपने असी अपने पंजाबी साड़ा कोई कोई ग्रुप है या कोई सर्कल है जिसे जाके असं पुछिए इट्स अ वेरी बिग लैकिंग जो इशू है वे उन्होंने असं चाहते हैं कि गैप जो असी वी क्लोज द गैप जी जनरेशन जी यंगर है वो दे शुड लुक आफ्टर कि असं अपने पंजाबी चैंबर जाइए एंड डील विद ओन पंजाबी पीपल क्योंकि साड़ी जी उन्होंने वास्ते जो सजेशन होएगी वो बड़ी फेयर तो बड़ी एक्यूरेट और बड़ी अच्छी होएगी क्योंकि दे आर पार्ट ऑफ अस ओके कि बजाय कि बाहर जाके धक्के खाना
ਠੀਕ ਹੈ, ਦੈਟ ਇਜ਼ ਅ ਮੋਰ ਸਾਡਾ ਆਬਜੈਕਟਿਵ ਹੈ, ਬੜਾ ਵੱਡਾ ਆਬਜੈਕਟਿਵ ਹੈ। ਬੇਸਿਕਲੀ ਯੰਗਸਟਰਸ ਨੂੰ ਤੁਸੀਂ ਜੋੜਨਾ ਚਾਹੁੰਦੇ ਹੋ ਨਾਲ, ਤੇ ਉਹਨਾਂ ਨੂੰ ਇੱਕ ਡਾਇਰੈਕਸ਼ਨ ਦੇਣਾ ਚਾਹੁੰਦੇ ਹੋ ਜੇਕਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਫਿਰ ਆਪਣੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਕਨਫਿਊਜ਼ ਨੇ। ਤੇ ਮੈਂ ਦਰਸ਼ਕਾਂ ਨੂੰ ਜ਼ਰੂਰ ਦੱਸਣਾ ਚਾਹੁੰਦਾ ਕਿ ਤੁਸੀਂ ਆਪਣੇ ਬੱਚਿਆਂ ਦਾ ਵੀ ਰਾਬਤਾ ਕਾਇਮ ਕਰਾ ਸਕਦੇ ਹੋ ਇਹਨਾਂ ਦੇ ਨਾਲ, ਔਰ ਜੇਕਰ ਤੁਹਾਡੇ ਬੱਚਿਆਂ ਨੂੰ ਕਿਸੇ ਵੀ ਐਡਵਾਈਸ ਦੀ ਲੋੜ ਹੈਗੀ ਹੈ ਜਾਂ ਫਿਰ ਉਹਨਾਂ ਨੇ ਕੋਈ ਵੀ ਆਪਣਾ ਕੋਰਸ ਕੀਤਾ ਹੈਗਾ ਔਰ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ ਜਾਂ ਫਿਰ ਉਹ ਕਨਫਿਊਜ਼ ਨੇ ਜਾਂ ਫਿਰ ਉਹਨਾਂ ਨੂੰ ਕਿਸੇ ਵੀ ਹੈਲਪ ਦੀ ਲੋੜ ਹੈ, ਤਾਂ ਬੱਚਿਆਂ ਨੂੰ ਵੀ ਤੁਸੀਂ ਕਹਿ ਸਕਦੇ ਕਿ ਉਹ ਵੀ ਲੌਗਇਨ ਕਰ ਸਕਦੇ ਹਨ ਵੈਬਸਾਈਟ ਦੇ ਉੱਤੇ, ਔਰ ਫ੍ਰੀ ਮੈਂਬਰਸ਼ਿਪ ਹੈਗੀ ਹੈ, ਇਹਨਾਂ ਨੇ ਕੋਈ ਵੀ ਮੈਂਬਰਸ਼ਿਪ ਦੀ ਫੀਸ ਨਹੀਂ ਰੱਖੀ ਹੋਈ, ਇਟ ਇਜ਼ ਫ੍ਰੀ ਫੋਰ ਐਵਰੀ ਵਨ। ਤੁਸੀਂ ਸਿਰਫ ਜਾ ਕੇ ਲੌਗਇਨ ਕਰਨਾ, ਜਿਹੜੀ ਹੈ ਹੇਠ ਲਿਖੀ ਵੈਬਸਾਈਟ ਤੁਸੀਂ ਵੇਖ ਪਾ ਰਹੇ ਹੋ ਟੀਵੀ ਸਕਰੀਨ ਦੇ ਉੱਤੇ, ਇਸ ਵੈਬਸਾਈਟ ਦੇ ਵਿੱਚ ਲਾ ਕੇ ਤੁਸੀਂ ਲੌਗਇਨ ਕਰਨਾ। ਗੁਰਪ੍ਰੀਤ ਪਸਰੀਜਾ ਜੀ, ਹੁਣ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਜੇਕਰ ਅਸੀਂ ਯੰਗਸਟਰਸ ਦੀ ਗੱਲ ਕਰਦੇ ਹਾਂ, ਜੇਕਰ ਅਸੀਂ ਆਪਣੀ ਕਮਿਊਨਿਟੀ ਨੂੰ ਸਟਰੋਂਗ ਕਰਨ ਦੀ ਗੱਲ ਕਰਦੇ ਹਾਂ ਕਿ ਆਪਾਂ ਚਾਹੁੰਦੇ ਹਾਂ ਕਿ ਆਪਾਂ ਅਜਿਹੀਆਂ ਕਮਿਊਨਿਟੀਆਂ ਹੋਰ ਵੀ ਨੌਰਥ ਅਮਰੀਕਾ ਦੇ ਵਿੱਚ ਨੇ ਜੋ ਕਿ ਆਪਣੀ ਕਮਿਊਨਿਟੀ ਨੂੰ ਸਟਰੋਂਗ ਕਰ ਰਹੀ ਹੈ, ਅਤੇ ਐਕਸ ਫੈਕਟਰ ਜੇਕਰ ਮੈਂ ਕਹਾਂ ਉਹ ਕੀ ਹੋਏਗਾ? ਐਕਸ ਫੈਕਟਰ ਹੁੰਦਾ ਹੈ ਕਿ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਸੰਬੜੀ ਗਾਟ ਦੇਅਰ ਬੈਕ, ਓਕੇ, ਐਂਡ ਸਾਰੀ ਪ੍ਰੋਬਲਮ ਹੈ ਕਿ ਹੁਣ ਸਾਡੇ ਬੱਚੇ ਵੀ ਵੱਡੇ ਹੈ ਸਾਰੇ, ਉਹ ਕਹਿੰਦੇ ਆ ਜੀ ਤੁਸੀਂ ਤਾਂ ਕੁਝ ਜਾਣਦੇ ਨਹੀਂ, ਹੈਂ ਤੁਸੀਂ ਅੰਕਲ ਆਂਟੀ ਆ ਸਾਰਾ ਦਿਨ ਘੁੰਮੀ ਜਾਂਦੇ ਆ ਪਾਰਟੀਆਂ 'ਤੇ, ਕੁਝ ਕਰਦੇ ਨਹੀਂ ਸਾਡੇ ਲਈ। ਸੋ ਅਸੀਂ ਕੀ ਸਮਝਾ ਰਹੇ ਹਾਂ ਉਹਨਾਂ ਨੂੰ ਕਿ ਯਾਰ ਵੀ ਆਰ ਹੀਅਰ ਟੂ ਫੋਰ ਯੂ, ਤੁਸੀਂ ਸਾਨੂੰ ਦੱਸੋ ਵੀ ਆ ਟੂ ਵੇ ਸਟਰੀਟ ਹੈਗੀ ਹੈ, ਓਕੇ, ਤੁਹਾਡਾ ਲੋੜ ਕੀ ਹੈ, ਅਸੀਂ ਤੁਹਾਨੂੰ ਆਪਣਾ ਲੋੜਾਂ ਵੀ ਦੱਸਾਂਗੇ, ਇਟਸ ਨਾਟ ਜਸਟ ਵਨ ਵੇ। ਐਂਡ ਸੋ ਅਸੀਂ ਉਹਨਾਂ ਨਾਲ ਨਾ ਕਮਿਊਨੀਕੇਸ਼ਨ ਜ਼ਰੂਰ ਚਾਹੀਦੀ ਹੈ, ਐਂਡ ਉਹਨਾਂ ਨੂੰ ਇੱਕੋ ਹੀ ਪ੍ਰੋਬਲਮ ਆ ਰਹੀ ਹੈ ਕਿ ਉਹ ਕਹਿ ਰਹੇ ਹੈ ਕਿ ਜਿਹੜੇ ਤੁਸੀਂ ਪਹਿਲਾਂ ਆਏ ਹੋਏ ਹੈ ਇੱਥੇ, ਤੁਸੀਂ ਸਾਡੇ ਬਾਰੇ ਸੋਚਦੇ ਨਹੀਂ ਹੈਗੇ, ਤੁਸੀਂ ਸਾਨੂੰ ਕੋਈ ਸਪੋਰਟ ਨਹੀਂ ਦਿੰਦੇ, ਓਕੇ, ਸੋ ਅਸੀਂ ਉਹਨਾਂ ਨੂੰ ਸਪੋਰਟ ਪਹਿਲਾਂ ਦੇਣਾ ਚਾਹੁੰਦੇ ਹਾਂ, ਓਕੇ, ਐਂਡ ਆਈ ਵਾਂਟ ਦੈਮ ਆਲਸੋ ਟੂ ਬੀ ਪ੍ਰਾਊਡ ਟੂ ਬੀ ਪੰਜਾਬੀ। ਠੀਕ ਹੈ, ਆਹ ਵੀ ਬਹੁਤ ਜ਼ਰੂਰੀ ਗੱਲ ਹੈ। ਠੀਕ ਹੈ, ਕੰਕਲੂਡ ਕਰਨਾ ਚਾਹੋਗੇ ਸਰ ਕੁਝ? ਹਾਂ, ਜਸਟ ਟੂ ਐਡ ਗੈਰੀ ਭਾਅ ਜੀ ਇਸ ਕਮੈਂਟ ਨੇ ਕਿ ਅਸੀਂ ਸਾਰੇ ਫਸਟ ਜਨਰੇਸ਼ਨ ਜਿਹੜੇ ਇੱਥੇ ਆਏ ਹੈ ਇੰਡੀਆ ਤੋਂ ਡਿਫਰੈਂਟ ਡਿਫਰੈਂਟ ਸੈਕਸ਼ਨ, ਬਟ ਮੇਨਲੀ ਪੰਜਾਬੀ ਜਿਹੜੇ ਆਏ ਹੈਗੇ, ਉਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਹੈ। ਠੀਕ ਹੈ, ਤਾਂ ਮੇ ਬੀ ਸਮ ਆਫ ਦੈਮ ਦੀ ਇੱਕ ਐਜੂਕੇਸ਼ਨ ਲੈਵਲ ਉਹ ਨਹੀਂ ਰਿਹਾ ਜਿਹੜਾ ਕਿ ਹੋਣਾ ਚਾਹੀਦਾ ਸੀਗਾ, ਲੇਕਿਨ ਹੁਣ ਉਹਨਾਂ ਦੇ ਬੱਚੇ ਇੱਥੇ ਜਿਹੜੇ ਕਿ ਸੈਕਿੰਡ ਜਨਰੇਸ਼ਨ ਹੈ, ਸਕੂਲਸ ਐਂਡ ਕਾਲਜਿਸ 'ਚ ਜਾ ਚੁੱਕੇ ਆ ਜਾਂ ਕਾਲਜਿਸ 'ਚ ਹੈਗੇ, ਉਹਨਾਂ ਵਾਸਤੇ ਉਹਨਾਂ ਨੂੰ ਨਹੀਂ ਲੱਗਦਾ ਕਿ ਸ਼ਾਇਦ ਉਹਨਾਂ ਦੇ ਪੇਰੈਂਟਸ ਜੋ ਕਿ ਇੰਨੇ ਹਾਈਲੀ ਐਜੂਕੇਟਡ ਨਹੀਂ ਸੀ ਤਾਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇ ਸਕਦੇ ਆ। ਅਸੀਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ ਕਿ ਸਾਡੇ ਟੀਮ ਦੇ ਨਾਲ ਜੁੜੋ, ਸਾਡੇ ਚੇਂਬਰ ਨਾਲ ਜੁੜੋ, ਅਗਰ ਜਿਹਨੂੰ ਲਾਅ ਦੇ ਅੰਦਰ ਕੋਈ ਇੰਟਰਸਟ ਹੈਗਾ, ਸਾਡੇ ਕੋਲ ਲਾਇਰਸ ਹੈਗੇ ਜਿਹੜੇ ਕਿ ਤੁਹਾਨੂੰ ਮੈਂਟਰ ਕਰਨਗੇ, ਜਿਹਨਾਂ ਨੂੰ ਫਾਈਨੈਂਸ ਦੇ ਅੰਦਰ ਹੈਗਾ, ਸਾਡੇ ਕੋਲ ਵਾਲ ਸਟਰੀਟ ਬੈਂਕਰਸ ਬੈਠੇ ਹੈਗੇ ਹੈ ਜਿਹੜਾ ਕਿ ਉਸ ਬੱਚੇ ਨੂੰ 16-17 ਈਅਰ ਓਲਡ ਨੂੰ ਮੈਂਟਰਸ਼ਿਪ ਕਰੇਗਾ। ਕਿਸੇ ਨੂੰ ਅਗਰ ਸੋਸ਼ਲ ਵਰਕ ਕਰਨਾ, ਸਾਡੇ ਕੋਲ ਸੋਸ਼ਲ ਵਰਕ, ਸੋ ਵੀ ਕੈਨ ਗਾਈਡ ਦੈਮ। ਤਾਂ ਅਸੀਂ ਇੱਕ ਵੇ ਇਨ ਅ ਵੇ ਅਸੀਂ ਪੇਰੈਂਟਸ ਦੀ ਜੋਬ ਨੂੰ ਇੱਕ ਈਜ਼ੀ ਕਰ ਰਹੇ ਹਾਂ ਬਾਈ ਗਾਈਡਿੰਗ ਦੇਅਰ ਯੂਥ, ਆਫ ਗਾਈਡਿੰਗ ਦੇਅਰ ਯੂਥ ਔਰ ਆਰ ਯੂਥ, ਬੇਸਿਕਲੀ ਉਹ ਸਾਡੇ ਹੀ ਹੈਗੇ, ਅਸੀਂ ਸਭ ਪੰਜਾਬੀ ਹੈਗੇ, ਸਾਡੇ ਯੂਥ ਹੈਗੇ, ਉਹਨਾਂ ਨੂੰ ਅਸੀਂ ਗਾਈਡ ਕਰਾਂਗੇ ਪ੍ਰੋਪਰ ਡਾਇਰੈਕਸ਼ਨਸ ਵਾਸਤੇ। ਠੀਕ ਹੈ, ਅਤੇ ਦੂਜੀ ਗੱਲ ਮੈਂ ਇੱਕ ਹੋਰ ਚਾਹਾਂਗਾ ਕਿ ਅਸੀਂ ਜਿਵੇਂ ਕਿ ਮੈਂਬਰਸ਼ਿਪ ਨੂੰ ਵਧਾ ਰਹੇ ਹੈਗੇ, ਇਸ ਫਰੀ ਮੈਂਬਰਸ਼ਿਪ, ਉਹਦੇ ਇਲਾਵਾ ਅਸੀਂ ਚੈਪਟਰਸ ਵੀ ਖੋਲ੍ਹ ਰਹੇ ਹੈਗੇ ਲੋਕਲ ਚੈਪਟਰਸ। ਅੱਛਾ, ਅਤੇ ਜਿਵੇਂ ਸਾਡੇ ਪੰਜਾਬੀ ਕਸਬਾ ਪੂਰੇ ਅਮੈਰੀਕਾ ਦੇ ਅੰਦਰ ਜਗ੍ਹਾ ਜਗ੍ਹਾ 'ਤੇ ਫੈਲਿਆ ਹੋਇਆ ਹੈ। ਠੀਕ ਹੈ, ਠੀਕ ਹੈ, ਸੈਨ ਹੋਜ਼ੇ, ਪੂਰੇ ਕੈਲੀਫੋਰਨੀਆ ਦੇ ਅੰਦਰ, ਫਲੋਰੀਡਾ ਦੇ ਅੰਦਰ, ਵਾਸ਼ਿੰਗਟਨ ਸਟੇਟ ਦੇ ਅੰਦਰ, ਅਤੇ ਅਸੀਂ ਲੋਕਾਂ ਨੂੰ ਰੀਚ ਆਊਟ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਉਸ ਜਗ੍ਹਾ ਤੋਂ ਕਿ ਅਗਰ ਤੁਸੀਂ ਸਾਡੇ ਚੈਂਬਰ ਦੇ ਨਾਲ ਜੁੜੋ, ਅਤੇ ਆਪਣੇ ਏਰੀਆ ਦੇ ਅੰਦਰ 20-30 ਬੰਦਿਆਂ ਨੂੰ ਅਗਰ ਤੁਸੀਂ ਜਾਣਦੇ ਹੈਗੇ ਹੋ, ਜੋ ਕਿ ਸਾਰੇ ਜਾਣਦੇ ਹੈਗੇ ਆ, ਗੁਰਦੁਆਰਾ ਤੁਸੀਂ ਕਿਸੇ ਵੀ ਗੁਰਦੁਆਰੇ ਸਾਹਿਬ ਚਲੇ ਜਾਓ, 200-300 ਮੈਂਬਰ, ਤਾਂ ਤੁਸੀਂ ਜਾਣਦੇ ਹੋ 20-30 ਬੰਦਿਆਂ ਨੂੰ, ਸਾਡੇ ਚੈਂਬਰ ਦੇ ਨਾਲ ਜੁੜੋ, ਆਪਣਾ ਇੱਕ ਲੋਕਲ ਉੱਥੇ ਚੈਪਟਰ ਲਾਂਚ ਕਰੋ। ਠੀਕ ਹੈ, ਤੁਸੀਂ ਕੋਚ ਲੋਕਲ ਚੈਪਟਰ ਲਾਂਚ ਕਰੋ, ਅਸੀਂ ਤੁਹਾਨੂੰ ਪੂਰੀ ਬੈਕ ਐਂਡ ਸਪੋਰਟ ਦੇਵਾਂਗੇ, ਪੂਰੀ ਐਡਮਿਨਿਸਟ੍ਰੇਸ਼ਨ ਬੈਕ ਐਂਡ ਸਪੋਰਟ, ਨੋ ਕੋਸਟ, ਨੋ ਨਥਿੰਗ, ਅਸੀਂ ਕਰਾਂਗੇ। ਅਸੀਂ ਇਸ ਚੈਂਬਰ ਨੂੰ ਇੱਕ ਬਹੁਤ ਵੱਡੇ ਸਪੋਰਟ ਦੀ ਜੇਕਰ ਮੈਂ ਗੱਲ ਕਰਾਂ, ਤਾਂ ਜਿਵੇਂ ਕੋਈ ਆਪਣੇ ਸਟੇਟ ਦੇ ਵਿੱਚ ਕੋਈ ਹੋਟਲ ਕਰਵਾਉਂਦਾ ਜਾਂ ਕਾਨਫਰੰਸ ਰੂਮ ਬੁੱਕ ਕਰਵਾਉਂਦਾ, ਅਤੇ ਉਹਦੇ 'ਚ ਕੀ ਬੈਕ ਸਪੋਰਟ ਮਿਲੇਗੀ ਉਹਨੂੰ? ਅਸੀਂ ਕੀ ਕਰਾਂਗੇ ਕਿ ਆਲਰੇਡੀ ਸਾਡੇ ਕੋਲ ਡਿਫਰੈਂਟ ਡਿਫਰੈਂਟ ਏਰੀਆਜ਼ ਦੇ ਅੰਦਰ ਮੈਂਬਰਸ ਬਣ ਚੁੱਕੇ ਹੈਗੇ ਆ। ਠੀਕ ਹੈ, ਅਤੇ ਅਸੀਂ ਉਹਨਾਂ ਨੂੰ ਸਿੱਧੀ ਜਾ ਕੇ ਕਹਾਂਗੇ ਬਈ ਦੇਖੋ, ਅਸੀਂ ਉਹਨਾਂ ਨਾਲ ਕਾਰਪੋਰੇਟ ਡੀਲਸ ਬਣਾਵਾਂਗੇ, ਓਕੇ, ਕਿ ਅਗਰ ਤੁਹਾਡੇ ਕੋਲ 40 ਲੋਕੇਸ਼ਨਾਂ ਹੈਗੀਆਂ ਡਿਫਰੈਂਟ ਪਾਰਟਸ ਆਫ ਦ ਕੰਟਰੀ ਦੇ ਅੰਦਰ, ਅਸੀਂ ਤੁਹਾਨੂੰ ਆਪਣੇ ਪੰਜਾਬੀ ਚੈਂਬਰ ਤੋਂ ਇੰਨਾ ਬਿਜ਼ਨਸ ਲੈ ਕੇ ਦੇਵਾਂਗੇ, ਲੇਕਿਨ ਸਾਡੇ ਮੈਂਬਰਸ ਨੂੰ ਤੁਹਾਨੂੰ ਇੰਨਾ ਪਰਸੈਂਟ ਡਿਸਕਾਊਂਟ ਦੇਣਾ ਹੀ ਦੇਣਾ। ਠੀਕ ਹੈ, ਸੋ ਜਿਹੜਾ ਬੰਦਾ ਉਹ ਕੋਈ ਕਾਰਪੋਰੇਟ ਪਾਰਟੀ ਕਰਨਾ ਚਾਹੁੰਦਾ ਹੈ, ਕੁਛ ਕਰਨਾ ਚਾਹੁੰਦਾ ਹੈ, ਰਾਈਟ ਆਫ ਦ ਬੈਕ ਅਗਰ ਉਹਨੂੰ 20-30 ਪਰਸੈਂਟ ਡਿਸਕਾਊਂਟ ਮਿਲ ਜਾਂਦਾ ਹੈਗਾ, ਦੈਟਸ ਅ ਵੈਰੀ ਹੈਲਦੀ ਹੈਲਦੀ ਸੇਵਿੰਗਸ, ਸਾਨੂੰ ਉਹਦੇ 'ਚ ਕੁਛ ਨਹੀਂ ਚਾਹੀਦਾ। ਠੀਕ ਹੈ, ਬਟ ਜਿਹੜਾ ਐਂਡ ਕਸਟਮਰ ਹੈ, ਐਂਡ ਜਿਹੜਾ ਯੂਜ਼ਰ ਹੈਗਾ, ਉਹਨੂੰ 20% ਡਿਸਕਾਊਂਟ ਮਿਲ ਗਿਆ, ਜਿਹੜਾ ਦੂਜਾ ਉੱਥੇ ਪੰਜਾਬੀ ਬੰਦਾ ਹੈਗਾ ਉਹਨੂੰ ਬਿਜ਼ਨਸ ਮਿਲ ਗਿਆ, ਸੋ ਇਟਸ ਅ ਵਿਨ
ਐਟ ਦ ਐਂਡ ਹੈ ਜੀ ਕਿ ਵੀ ਜਿਹੜਾ ਅਸੀਂ ਦੋ ਤਿੰਨ ਵਾਰ ਅਸੀਂ ਬੋਲੇ ਹਾਂ ਕਿ ਵੀ ਆਰ ਟ੍ਰਾਇੰਗ ਟੂ ਬ੍ਰਿਜ ਦ ਗੈਪ ਬਿਟਵੀਨ ਦ ਯੰਗਰ ਜਨਰੇਸ਼ਨ ਐਂਡ ਅਸ, ਠੀਕ ਹੈ, ਕਿ ਅਸੀਂ ਉਹਨਾਂ ਨੂੰ ਮੈਂਟਰ ਕਰਕੇ ਉਹਨਾਂ ਨੂੰ ਬ੍ਰਿੰਗ ਇਟ ਕਲੋਸਰ, ਦੇ ਸ਼ੁੱਡ ਬੀ ਟਾਕਿੰਗ ਟੂ ਅਸ ਦੈਨ ਆਊਟਸਾਈਡ. ਸਰ ਤੁਸੀਂ ਕੁਛ ਯਾ, ਮੈਂ ਤਾਂ ਇੱਕ ਚੀਜ਼ ਜ਼ਰੂਰ ਐਡ ਕਰਨਾ ਚਾਹੁੰਦਾ ਕਿ ਦੇ ਅਸਲੀ ਪੰਜਾਬੀ ਪਹਿਲਾਂ ਹੈਲਪ ਕਰਦਾ ਦੂਸਰੇ ਦੀ, ਓਕੇ, ਐਂਡ ਐਵਰੀਬਾਡੀ ਹੀਅਰ ਜਿਹੜੇ ਅਸੀਂ ਹੈਗੇ ਹਾਂ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ, ਠੀਕ ਹੈ, ਆਹ ਅਸੀਂ ਪਲੈਟਫਾਰਮ ਅਸਲੀ ਸੇਵਾ ਦਾ ਪਲੈਟਫਾਰਮ ਹੈਗਾ, ਠੀਕ ਹੈ, ਐਂਡ ਲੋਕ ਸੋਚਦੇ ਮੈਨੂੰ ਕੀ ਮਿਲੇਗਾ, ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਤੁਸੀਂ ਪਹਿਲਾਂ ਸੋਚੋ ਕਿ ਤੁਸੀਂ ਕਿੱਦਾਂ ਦੇ ਸਕਦੇ ਹਾਂ, ਐਂਡ ਆਹ ਦੇਣ ਵਾਲਾ ਪਲੈਟਫਾਰਮ ਹੈ, ਠੀਕ ਹੈ, ਲੋਕ ਲੈਣਗੇ ਵੀ, ਬਟ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਪਲੀਜ਼ ਜੁਆਇਨ ਕਰੋ ਸਾਡੇ ਚੇਂਬਰ ਨੂੰ, ਰਾਈਟ, ਅਸੀਂ ਤੁਹਾਡੇ ਫਾਇਦੇ ਲਈ ਕਰ ਰਹੇ ਹਾਂ, ਸਾਰਿਆਂ ਲਈ ਕਰ ਰਹੇ ਹਾਂ, ਐਂਡ ਤੁਹਾਡੇ ਬੱਚਿਆਂ ਲਈ ਕਰ ਰਹੇ ਹਾਂ, ਐਂਡ ਫਿਊਚਰ ਜਨਰੇਸ਼ਨਸ ਲਈ ਕਰ ਰਹੇ ਹਾਂ. ਸਿਧਾਂਤ ਸਾਹਮਣੇ ਆ ਜਾਂਦੇ ਨੇ ਗੁਰੂ ਸਾਹਿਬ ਦੇ, ਗੁਰੂ ਨਾਨਕ ਸਾਹਿਬ ਦੇ, ਹਾਂਜੀ, ਕਿ ਸਭ ਤੇਰਾ ਤੇਰਾ ਤੇਰਾ, ਲੇਕਿਨ ਅੱਜ ਜਿਵੇਂ ਹਰ ਜਗ੍ਹਾ ਸਭ ਮੇਰਾ ਮੇਰਾ ਹੋ ਰਿਹਾ, ਲੇਕਿਨ ਉਸ ਗੱਲ ਨੂੰ ਅੱਜ ਅਮਲੀ ਜਾਮਾ ਪੰਜਾਬੀ ਕਾਮਰਸ ਚੈਂਬਰ ਵੱਲੋਂ ਜਿਹੜਾ ਉਹ ਪਹਿਨਾਇਆ ਜਾਵੇਗਾ, ਕਿਉਂਕਿ ਇਹਨਾਂ ਨੇ ਹੁਣ ਸੋਚ ਲਿਆ ਕਿ ਜਿੱਥੇ ਇੱਕ ਪਾਸੇ ਗੁਰਦੁਆਰਿਆਂ ਦੀ ਸਾਨੂੰ ਲੋੜ ਹੈਗੀ ਹੈ, ਜਿੱਥੇ ਸਾਨੂੰ ਕਮਿਊਨਿਟੀ ਨੂੰ ਸਟਰੋਂਗ ਕਰਨ ਦੇ ਲਈ ਹੋਰ ਹੋਰ ਵੱਖ ਵੱਖ ਸੰਸਥਾਵਾਂ ਦੀ ਲੋੜ ਹੈਗੀ ਹੈ, ਅਤੇ ਆਪਣੇ ਬੈਕਗਰਾਊਂਡ ਨੂੰ, ਆਪਣੇ ਬਿਜ਼ਨਸ ਨੂੰ, ਆਪਣੇ ਆਪ ਨੂੰ ਵਧੀਆ ਕਰਨ ਦੇ ਲਈ ਪੰਜਾਬੀ ਕਾਮਰਸ ਚੈਂਬਰ ਵਰਗੇ ਅਦਾਰਿਆਂ ਦੀ ਵੀ ਲੋੜ ਹੈਗੀ ਹੈ, ਜੋ ਇਹਨਾਂ ਨੇ ਸੁਪਨਾ ਸੋਚਿਆ ਔਰ ਇਹਨੂੰ ਹੋਣ ਦੇ ਵਿੱਚ ਲੈ ਕੇ ਆਏ. ਜੇਕਰ ਤੁਸੀਂ ਕਨੈਕਟ ਹੋਣਾ ਚਾਹੁੰਦੇ ਹੋ ਉਹਨਾਂ ਦੇ ਨਾਲ, ਤਾਂ ਇਸ ਹੇਠ ਲਿਖੀ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਲੌਗਇਨ ਕਰ ਸਕਦੇ ਹੋ ਔਰ ਉੱਥੇ ਜਾ ਕੇ ਫ੍ਰੀ ਮੈਂਬਰ ਜਿਹੜਾ ਤੁਸੀਂ ਬਣ ਸਕਦੇ ਹੋ. ਤੁਹਾਨੂੰ ਮੈਂਬਰ ਦੀ ਕੋਈ ਵੀ ਫੀ ਨਹੀਂ ਦੇਣੀ. ਇਹਨਾਂ ਦੇ ਜਿਹੜੇ ਅਪਕਮਿੰਗ ਈਵੈਂਟਸ ਹੈਗੇ ਆ ਉਹ ਵੀ ਤੁਸੀਂ ਇਸ ਵੈਬਸਾਈਟ ਦੇ ਵਿੱਚ ਜਾ ਕੇ ਵੇਖ ਸਕਦੇ ਹੋ ਔਰ ਜਿਹੜਾ ਹੇਠ ਲਿਖਾ ਨੰਬਰ ਚੱਲ ਰਿਹਾ, ਜੇਕਰ ਤੁਸੀਂ ਕਾਲ ਕਰਨਾ ਚਾਹੁੰਦੇ ਹੋ ਡਾਇਰੈਕਟਲੀ, ਤਾਂ ਇਸ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਵੀ ਕਰ ਸਕਦੇ ਹੋ. ਜਸ ਪੰਜਾਬੀ ਅਜਿਹੇ ਅਦਾਰਿਆਂ ਨੂੰ, ਅਜਿਹੀਆਂ ਔਰਗਨਾਈਜੇਸ਼ਨਾਂ ਨੂੰ, ਅਜਿਹੀਆਂ ਤੁਹਾਡੀ ਸਹੂਲਤਾਂ ਦੇਣ ਵਾਲੀਆਂ ਵੱਖ ਵੱਖ ਸੰਸਥਾਵਾਂ ਨੂੰ ਲਿਆਉਂਦਾ ਰਹੇਗਾ. ਫਿਲਹਾਲ ਮੈਨੂੰ ਹਰਕੀਰਤ ਸਿੰਘ ਆਲੂਵਾਲੀਆ ਅਤੇ ਮੇਰੇ ਨਾਲ ਬੈਠੇ ਜਿਹੜੇ ਗੈਸਟ ਅੱਜ ਪੈਨਲ ਦੇ ਵਿੱਚ ਸੀਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ. ਅਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਕੁਝ ਆਖਰੀ ਸੁਨੇਹਾ ਦੇਣਾ ਚਾਹੋਗੇ? ਬੋਲੋ ਜੀ. ਮੈਂ ਤਾਂ ਸਾਰੇ ਦਰਸ਼ਕਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਸਾਡੀ ਵੈਬਸਾਈਟ 'ਤੇ ਜਾਓ ਅਤੇ ਮੈਂਬਰ ਬਣੋ, ਐਂਡ ਸਾਡਾ ਇੱਕੋ ਇੱਕ ਅਸੀਂ ਇੱਕ ਸੇਵਾ ਕਰ ਰਹੇ ਹਾਂ, ਠੀਕ, ਕਮਿਊਨਿਟੀ ਵਾਸਤੇ. ਅਤੇ ਤੁਸੀਂ ਦੇਖੋ, ਸਾਨੂੰ ਵਰਤੋ, ਸਾਨੂੰ ਟੈਸਟ ਕਰੋ ਕਿ ਅਸੀਂ ਕਿਵੇਂ ਤੁਹਾਡੀ ਅਸੀਂ ਸੇਵਾ ਕਰ ਸਕਦੇ ਹਾਂ. ਸਿਰਫ ਤੁਹਾਨੂੰ ਸਿਰਫ ਇੱਕ ਕੰਮ ਕਰਨਾ ਕਿ ਮੈਂਬਰ ਬਣੋ ਸਾਡੇ. ਬਿਲਕੁਲ, ਸਾਡੇ ਦਰਸ਼ਕ ਹਮੇਸ਼ਾ ਵਰਤਣਾ ਚਾਹੁੰਦੇ ਆ ਔਰ ਇੱਕ ਪੰਜਾਬੀ ਹੀ ਇੱਕ ਪੰਜਾਬੀ ਦੀ ਮਦਦ ਕਰਦਾ. ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਪਸਰੀਜਾ ਜੀ, ਬਹੁਤ ਬਹੁਤ ਧੰਨਵਾਦ ਐਰਿਕ ਕੁਮਾਰ ਜੀ, ਬਹੁਤ ਬਹੁਤ ਧੰਨਵਾਦ ਹਰਮਨ ਸਿੰਘ ਜੀ, ਅੱਜ ਇਸ ਸ਼ੋਅ ਦੇ ਵਿੱਚ ਆਪਣੀ ਅਹਿਮ ਜਾਣਕਾਰੀ ਆ ਸਾਡੇ ਦਰਸ਼ਕ ਤੱਕ ਪਹੁੰਚਾਉਣ ਲਈ. ਧੰਨਵਾਦ, ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ.